ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੈ ਕੰਪਿਊਟਰ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਡਿਸਕਸ ਕਰਾਂਗੇ ਕਲਾਸ 8 ਦਾ ਪ੍ਰੀ ਬੋਰਡ ਦਾ ਕੰਪਿਊਟਰ ਸਾਇੰਸ ਦਾ ਪੇਪਰ ਜਿਨ੍ਹਾਂ ਸਟੂਡੈਂਟ ਨੇ ਵੀ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਜਲਦੀ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਜਿਹੜੀਆਂ ਉਹਨਾਂ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਵੇ ਔਰ ਆਪਣੇ ਪੇਪਰਾਂ ਦੀ ਤਿਆਰੀ ਆ ਬਹੁਤ ਚੰਗੀ ਤਰ੍ਹਾਂ ਕਰ ਸਕਣ ਮੇਰਾ ਤੁਹਾਡੇ ਨਾਲ ਇਸ ਪ੍ਰੀ ਬੋਰਡ ਦੇ ਐਗਜ਼ਾਮ ਦਾ ਸਫ਼ਰ 20 ਤਰੀਕ ਤੋਂ ਸਟਾਰਟ ਹੋਇਆ ਸੀ ਤੇ ਬਹੁਤ ਹੀ ਜ਼ਿਆਦਾ अमेजिंग जेड़ा मेरा यह सफर रहा बहुत ही ज्यादा वधिया लग्या मैनू थोड़ी एग्जाम की तैयारी करवा के थोड़े बहुत सोहने सोहने कमेंट मैनू आए तुसी भी मैनू कमेंट करके जरूर दस्यो कि तुहाडा यह सफर किवें दरिया मेरे नाल पर यह सफर साडा इत्थे ही खत्म नहीं हो जाता सफर साडा असली हुण स्टार्ट होया क्योंकि असी हुण फाइनल दे एग्जाम तक जाना है जिवें मैं तुहानू पहलां भी दस चुक्या कि फाइनल दे एग्जाम की तैयारी मैं इन्नी वधिया करवा दांगा थोड़ी कि जे तुसी मेरी वीडियो नू डेली दे 20-25 मिनट दिंदे रहे ਤਾਂ ਤੁਹਾਡੇ ਕਿਸੇ ਦੇ ਵੀ 80-90% ਤੋਂ ਘੱਟ ਨੰਬਰ ਬਿਲਕੁਲ ਵੀ ਨਹੀਂ ਆਉਣਗੇ ਇਸ ਗੱਲ ਦਾ ਦਾਅਵਾ ਮੈਂ ਇਸ ਕਰਕੇ ਕਰਦਾ ਕਿਉਂਕਿ ਮੈਨੂੰ ਕਈ ਸਾਲ ਹੋ ਗਏ ਇਸ ਟੀਚਿੰਗ ਲਾਈਨ ਦੇ ਵਿੱਚ ਔਰ ਤੁਹਾਡੇ ਵਰਗੇ ਕਿੰਨੇ ਹੀ ਸਟੂਡੈਂਟ ਜਿਹੜੇ ਨੇ ਮੇਰੇ ਕੋਲ ਪੜ੍ਹ ਕੇ ਚਲੇ ਗਏ ਤੇ ਅਪਰੋਕਸੀਮੇਟਲੀ 100 ਸਟੂਡੈਂਟ ਇਸ ਟਾਈਮ ਕਰੰਟਲੀ ਜਿਹੜਾ ਹੈਗਾ ਉਹ ਮੇਰੀ ਅਕੈਡਮੀ ਦੇ ਵਿੱਚ ਪੜ੍ਹ ਰਿਹਾ ਕੁਝ ਸਟੂਡੈਂਟ ਮੇਰੇ ਕੋਲ ਆਨਲਾਈਨ ਟਿਊਸ਼ਨ ਵੀ ਲੈ ਰਹੇ ਨੇ ਜਿਸ ਬੱਚੇ ਨੂੰ ਅੱਜ ਤੱਕ ਮੈਥ ਬਿਲਕੁਲ ਵੀ ਸਮਝ ਨਹੀਂ ਆਇਆ ਜਾਂ ਜਿਸ ਬੱਚੇ ਨੇ ਕਦੇ ਕਿਤਾਬ ਵੀ ਨਹੀਂ ਚੱਕੀ ਜੇ ਹੁਣ ਇਹ ਫਰਵਰੀ ਦਾ ਮਹੀਨਾ ਮੇਰੀ ਵੀਡੀਓ ਦੇਖ ਲੈਂਦਾ ਤਾਂ ਮੈਂ ਇਸ ਗੱਲ ਦਾ 100% ਦਾਅਵਾ ਕਰਦਾ ਕਿ ਉਹ ਬੱਚਾ 80% ਤੋਂ ਘੱਟ ਨੰਬਰ ਲੈ ਕੇ ਨਹੀਂ ਆ ਸਕਦਾ ਬਸ ਸ਼ਰਤ ਹੈ ਕਿ ਜੇ ਮੇਰੇ ਵਿੱਚ ਚਾਹਨਾ ਹੈ ਤੁਹਾਨੂੰ ਪੜ੍ਹਾਉਣ ਦੀ ਤਾਂ ਤੁਹਾਡੇ ਵਿੱਚ ਵੀ ਇੱਕ ਇੱਛਾ ਹੋਣੀ ਚਾਹੀਦੀ ਹੈ ਕੁਝ ਪੜ੍ਹਨ ਦੀ ਕੁਝ ਸਿੱਖਣ ਦੀ ਕਿਉਂਕਿ ਜਿਵੇਂ ਜਿਵੇਂ ਅੱਗੇ ਹੁਣ ਅਸੀਂ ਵੱਡੀਆਂ ਕਲਾਸਾਂ ਦੇ ਵਿੱਚ ਜਾਣਾ ਹੈ ਸਿਲੇਬਸ ਟਫ ਹੁੰਦਾ ਜਾਣਾ ਔਰ ਅਸੀਂ ਜੇ ਹੁਣ ਵੀ ਥੋੜਾ ਜਿਹਾ ਨਾ ਸਿੱਖੇ ਤਾਂ ਸਾਨੂੰ ਆਉਣ ਵਾਲੀ ਕਲਾਸਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ ਸੋ ਇਸ ਪ੍ਰੀ ਬੋਰਡ ਦੇ ਸਫ਼ਰ ਦੇ ਬਾਰੇ ਕਮੈਂਟ ਕਰਨਾ ਨਾ ਭੁੱਲਣਾ ਸੋ ਚਲੋ ਜੀ ਫਿਰ ਸਟਾਰਟ ਕਰਦੇ ਹਾਂ ਅੱਜ ਦਾ ਸੈਂਪਲ ਪੇਪਰ ਕੰਪਿਊਟਰ ਇਸ ਵੀਡੀਓ ਦੇ ਵਿੱਚ 2 ਸੈਂਪਲ ਪੇਪਰ ਹੋਣਗੇ ਔਰ ਇਹਨਾਂ ਦੋਨਾਂ ਸੈਂਪਲ ਪੇਪਰ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਆਉਣਗੇ ਸੈਕਸ਼ਨ ਏ ਦੇ ਵਿੱਚ ਫਸਟ ਕੁਐਸਚਨ ਹੈ ਜੀ ਆਪਣੇ ਕੋਲ ਟੂ ਯੂਜ਼ ਨੰਬਰ ਪੈਡ ਡੈਸ਼ ਸ਼ੁੱਡ ਬੀ ਕੈਪਟ ਔਨ ਨੰਬਰ ਪੈਡ ਦੀ ਵਰਤੋਂ ਦੇ ਲਈ ਕਿਹੜੀ ਕੀ ਜਿਹੜੀ ਆ ਔਨ ਰੱਖਣੀ ਚਾਹੀਦੀ ਹੈ ਆਨਸਰ ਹੈ ਜੀ ਇਸ ਦਾ ਨਮ ਲੋ ਸੈਕਿੰਡ ਨੰਬਰ ਤੇ ਆ ਡੈਸ਼ ਇਜ਼ ਦਾ ਡਿਵਾਈਸ ਦੈਟ ਕਨੈਕਟਸ ਅ ਕੰਪਿਊਟਰ ਵਿਦ ਟੈਲੀਫੋਨ ਲਾਈਨ ਇਹਨਾਂ ਚੋਂ ਕਿਹੜੀ ਲਾਈਨ ਆ ਜਿਹੜੀ ਕੰਪਿਊਟਰ ਨੂੰ ਟੈਲੀਫੋਨ ਲਾਈਨ ਨਾਲ ਜੋੜਦੀ ਹੈ ਆਨਸਰ ਹੈ ਜੀ ਇਸ ਦਾ ਮੋਡਮ ਥਰਡ ਨੰਬਰ ਤੇ ਆ ਜੀ www ਸਟੈਂਡਸ ਫॉर ਵਰਲਡ ਵਾਈਡ ਵੈਬ ਫੋਰਥ ਨੰਬਰ ਤੇ ਆ ਜੀ ਡੈਸ਼ ਮੀਨਸ ਆਵਰ ਕੰਪਿਊਟਰ ਇਜ਼ ਰਿਸੀਵਿੰਗ ਡਾਟਾ ਫਰੋਮ ਦਾ ਇੰਟਰਨੈਟ ਕਿਸ ਦਾ ਮਤਲਬ ਹੈ ਕਿ ਇੰਟਰਨੈਟ ਤੋਂ ਜਿਹੜਾ ਡਾਟਾ ਰਿਸੀਵ ਕੀਤਾ ਜਾ ਰਿਹਾ ਕੰਪਿਊਟਰ ਦੇ ਵਿੱਚ ਤਾਂ ਆਨਸਰ ਹੈ ਜੀ ਇਸ ਦਾ ਡਾਊਨਲੋਡਿੰਗ ਫਿਫਥ ਨੰਬਰ ਤੇ ਡੈਸ਼ ਇਜ਼ ਦਾ ਫਾਰਮ ਆਫ ਇਲੈਕਟ੍ਰੋਨਿਕ ਕਮਰਸ ਵਿੱਚ ਅਲਾਉਸ ਕੰਜ਼ਿਊਮਰਸ ਟੂ ਡਾਇਰੈਕਟਲੀ ਬਾਏ ਗੁੱਡਸ ਔਰ ਸਰਵਿਸ ਕਹਿੰਦੇ ਕਿਹੜੀ ਫਾਰਮ ਹੈ ਜਿਹੜੀ ਅਲਾਉ ਕਰਦੀ ਹੈ ਕੰਜ਼ਿਊਮਰ ਮਤਲਬ ਕਿ ਗ੍ਰਾਹਕਾਂ ਨੂੰ ਡਾਇਰੈਕਟਲੀ ਚੀਜ਼ਾਂ ਖਰੀਦਣ ਦੇ ਲਈ ਫਰੋਮ ਅ ਸੈਲਰ ਓਵਰ ਦਾ ਇੰਟਰਨੈਟ ਸੈਲਰ ਮੀਨਸ ਵੇਚਣ ਵਾਲੇ ਤੋਂ ਐਂਡ ਇੰਟਰਨੈਟ ਦੀ ਯੂਜ਼ਿੰਗ ਕਰਕੇ ਤਾਂ ਕਿਹੜਾ ਆਨਸਰ ਹੈ ਜੀ ਸਾਡੇ ਕੋਲ ਇਸਦਾ ਆਨਲਾਈਨ ਸ਼ਾਪਿੰਗ ਦੇ ਨਾਲ ਹੀ ਅਸੀਂ ਜਿਹੜੀ ਚੀਜ਼ਾਂ ਖਰੀਦ ਸਕਦੇ ਹਾਂ 6 ਨੰਬਰ ਤੇ ਆ ਜੀ ਅ ਡੈਸ਼ ਇਜ਼ ਅ ਸਿੰਗਲ ਪੇਜ ਆਫ ਪ੍ਰੈਜੈਂਟੇਸ਼ਨ ਤਾਂ ਆਨਸਰ ਹੈ ਜੀ ਇਸਦਾ ਸਲਾਈਡ 7 ਨੰਬਰ ਤੇ ਦੇਅਰ ਆ ਡੈਸ਼ ਡਿਫਾਲਟ ਸਲਾਈਡ ਬੈਕਗ੍ਰਾਉਂਡ ਸਟਾਈਲਸ ਅਵੇਲੇਬਲ ਇਨ ਪਾਵਰਪੁਆਇੰਟ ਪਾਵਰਪੁਆਇੰਟ 2010 ਦੇ ਵਿੱਚ ਕਿੰਨੀਆਂ ਸਲਾਈਡ ਬੈਕਗ੍ਰਾਉਂਡ ਜਿਹੜੀਆਂ ਅਵੇਲੇਬਲ ਨੇ ਆਨਸਰ ਹੈ ਜੀ ਇਸਦਾ 12 8th ਨੰਬਰ ਤੇ ਜੀ ਆਪਣੇ ਕੋਲ ਐਨੀਮੇਸ਼ਨ ਪਾਵਰਪੁਆਇੰਟ ਪ੍ਰੋਵਾਈਡਸ ਪ੍ਰੀ ਡਿਫਾਈਨਡ ਕਲੈਕਸ਼ਨ ਆਫ ਐਨੀਮੇਸ਼ਨ ਇਫੈਕਟ ਵਿਚ ਆਰ ਆਲਸੋ ਨੋਨ ਐਜ਼ ਕਹਿੰਦੇ ਪਾਵਰਪੁਆਇੰਟ ਪਹਿਲਾਂ ਤੋਂ ਪ੍ਰਭਾਸ਼ਿਤ ਐਨੀਮੇਸ਼ਨ ਇਫੈਕਟ ਦਾ ਸਮੂਹ ਪ੍ਰਦਾਨ ਕਰਦਾ ਹੈ ਜਿਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ ਐਨੀਮੇਸ਼ਨ ਸਕੀਮ 9th ਨੰਬਰ ਤੇ ਆ ਡੈਸ਼ ਇਜ਼ ਐਨ ਅਪਕਮਿੰਗ ਬ੍ਰਾਂਚ ਇਨ ਕੰਪਿਊਟਰ ਸਾਇੰਸ ਕਹਿੰਦੇ ਕਿਹੜੀ ਜਿਹੜੀ ਨਵੀਂ ਬ੍ਰਾਂਚ ਉਹ ਆ ਰਹੀ ਹੈ ਕੰਪਿਊਟਰ ਸਾਇੰਸ ਦੀ ਵਿੱਚ ਇੰਟਰਪ੍ਰੀਟਸ ਮੀਨ ਐਂਡ ਮੈਥਡਸ ਆਫ ਮੇਕਿੰਗ ਕੰਪਿਊਟਰਸ ਥਿੰਕ ਲਾਈਕ ਹਿਊਮਨ ਬੀਇੰਗ ਜਿਹੜੇ ਕੰਪਿਊਟਰ ਨੂੰ ਹਿਊਮਨ ਬੀਇੰਗ ਦੇ ਵਾਂਗ ਸੋਚਣਾ ਮਜਬੂਰ ਕਰ ਦਵੇ ਤਾਂ ਆਨਸਰ ਹੈ ਜੀ ਇਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ 10th ਨੰਬਰ ਤੇ ਆ ਯੂਐਲਐਸਆਈ ਟੈਕਨੋਲੋਜੀ ਇਜ਼ ਯੂਜ਼ਡ ਇਨ ਡੈਸ਼ ਜਨਰੇਸ਼ਨ ਆਫ ਕੰਪਿਊਟਰ ਤਾਂ ਕਿਹੜੀ ਜਨਰੇਸ਼ਨ ਹੈ ਜਿਹਦੇ ਵਿੱਚ ਯੂਐਲਆਈਸੀ ਟੈਕਨੋਲੋਜੀ ਯੂਜ਼ ਹੁੰਦੀ ਹੈ ਤਾਂ ਆਨਸਰ ਹੈ ਜੀ ਇਸਦਾ 5th ਜਨਰੇਸ਼ਨ 11th ਨੰਬਰ ਤੇ ਸਾਡੇ ਕੋਲ ਈਚ ਟਰੈਕ ਆਫ ਦਾ ਡਿਸਕ ਇਜ਼ ਡਿਵਾਈਡਡ ਇਨਟੂ ਸਮਾਲ ਸੈਗਮੈਂਟ ਨੋਨ ਐਜ਼ ਤਾਂ ਆਨਸਰ ਹੈ ਜੀ ਇਸਦਾ ਸੈਕਟਰਸ 12 ਨੰਬਰ ਤੇ ਗਰੁੱਪ ਆਫ ਡੈਸ਼ ਬਿਟਸ ਇਸ ਕਾਲਡ ਕਿੰਨੇ ਬਿਟਸ ਦੇ ਗਰੁੱਪ ਨੂੰ ਬਾਈਟ ਕਿਹਾ ਜਾਂਦਾ ਹੈ ਤਾਂ ਆਨਸਰ ਹੈ ਜੀ ਇਸਦਾ 8 ਨੈਕਸਟ ਹੈ ਜੀ ਆਪਣੇ ਕੋਲ ਫਿਲਿੰਗ ਦੀ ਬਲੈਂਕਸ ਵਿਚ ਆਫ ਦਾ ਫਾਲੋਇੰਗ ਫੋਨੈਟਿਕ ਫੌਂਟ ਕੈਨ ਬੀ ਯੂਜ਼ਡ ਫਾਰ ਟਾਈਪਿੰਗ ਇਨ ਪੰਜਾਬੀ ਪੰਜਾਬੀ ਟਾਈਪ ਕਰਨ ਦੇ ਲਈ ਕਿਹੜਾ ਫੌਂਟ ਜਿਹੜਾ ਯੂਜ਼ ਕੀਤਾ ਜਾਂਦਾ ਹੈ ਤਾਂ ਆਨਸਰ ਹੈ ਜੀ ਇਸ ਦਾ ਰਾਵੀ 2nd ਨੰਬਰ ਤੇ ਆ ਡੈਸ਼ ਡਿਫਾਈਨਸ ਦਾ ਡਿਜ਼ਾਈਨ ਐਂਡ ਪਲੇਸਮੈਂਟ ਆਫ ਡਿਫਰੈਂਟ ਐਲੀਮੈਂਟ ਔਨ ਅ ਸਲਾਈਡ ਕਹਿੰਦਾ ਸਲਾਈਡ ਉੱਪਰ ਡਿਫਰੈਂਟ ਡਿਫਰੈਂਟ ਐਲੀਮੈਂਟ ਦੇ ਡਿਜ਼ਾਈਨ ਅਤੇ ਪਲੇਸਮੈਂਟ ਨੂੰ ਪ੍ਰਭਾਸ਼ਿਤ ਕਰਦਾ ਹੈ ਕੌਣ ਪ੍ਰਭਾਸ਼ਿਤ ਕਰਦਾ ਹੈ ਜੀ ਸਲਾਈਡ ਲੇਆਊਟ 3rd ਨੰਬਰ ਤੇ ਆ ਡੈਸ਼ ਇਜ਼ ਦਾ ਵਿਜ਼ੂਅਲ ਐਂਡ ਮੋਸ਼ਨ ਇਫੈਕਟ ਦੈਟ ਆਕਰਸ ਵੈਨ ਵੀ ਮੂਵ ਫਰੋਮ ਵਨ ਸਲਾਈਡ ਟੂ ਦਾ ਅਦਰ ਡਿਊਰਿੰਗ ਅ ਪ੍ਰੈਜੈਂਟੇਸ਼ਨ ਪ੍ਰੈਜੈਂਟੇਸ਼ਨ ਦੇ ਵਿੱਚ ਸਲਾਈਡ ਸ਼ੋਅ ਦੇ ਦੌਰਾਨ ਅਸੀਂ ਇੱਕ ਸਲਾਈਡ ਤੋਂ ਅਗਲੀ ਸਲਾਈਡ
ਤੇ ਜਾਂਦੇ ਹਾਂ। ਕਿਹਦੇ ਨਾਲ ਜਾਂਦੇ ਹਾਂ ਜੀ? ਆਨਸਰ ਹੈ ਜੀ ਇਸਦਾ ਸਲਾਈਡ ਟ੍ਰਾਂਜ਼ਿਟੀਸ਼ਨ। ਫੋਰਥ ਨੰਬਰ ਤੇ ਹੈ ਦ ਥਰਡ ਜਨਰੇਸ਼ਨ ਆਫ ਕੰਪਿਊਟਰ ਯੂਜ ਡੈਸ਼ ਇਨ ਪਲੇਸ ਆਫ ਟ੍ਰਾਂਜ਼ਿਟਰ। ਤੀਜੀ ਜਨਰੇਸ਼ਨ ਦੇ ਕੰਪਿਊਟਰਾਂ ਵਿੱਚ ਟ੍ਰਾਂਜ਼ਿਟਰਾਂ ਦੀ ਜਗ੍ਹਾ ਤੇ ਕੀ ਵਰਤੇ ਜਾਂਦੇ ਨੇ? ਆਨਸਰ ਹੈ ਜੀ ਇਸਦਾ ਇੰਟੀਗ੍ਰੇਟਿਡ ਸਰਕਟ। ਨੈਕਸਟ ਹੈ ਜੀ ਫੁੱਲ ਫਾਰਮ DSL ਦੀ ਫੁੱਲ ਫਾਰਮ ਕੀ ਹੁੰਦੀ ਹੈ? ਡਿਜੀਟਲ ਸਬਸਕ੍ਰਾਈਬਰ ਲਾਈਨ। PNG ਦੀ ਫੁੱਲ ਫਾਰਮ ਪੋਰਟੇਬਲ ਨੈਟਵਰਕ ਗ੍ਰਾਫਿਕ। IBM ਦੀ ਫੁੱਲ ਫਾਰਮ ਇੰਟਰਨੈਸ਼ਨਲ ਬਿਜ਼ਨਸ ਮਸ਼ੀਨ। IR ਦੀ ਫੁੱਲ ਫਾਰਮ ਇੰਸਟਰਕਸ਼ਨ ਰਜਿਸਟਰ। ਨੈਕਸਟ ਆਪਣੇ ਕੋਲ ਕੁਐਸਚਨ ਆਨਸਰ ਨੇ ਜੀ। ਫਸਟ ਕੁਐਸਚਨ ਆਪਣੇ ਕੋਲ ਹਾਊ ਟੂ ਓਪਨ ਪਾਵਰਪੁਆਇੰਟ। ਪਾਵਰਪੁਆਇੰਟ ਨੂੰ ਕਿਵੇਂ ਓਪਨ ਕੀਤਾ ਜਾਂਦਾ ਹੈ? ਆਨਸਰ ਹੈ ਜੀ ਇਸਦਾ ਪਹਿਲਾਂ ਸਟਾਰਟ ਤੇ ਕਲਿੱਕ ਕਰਨਾ ਹੈ, ਫਿਰ ਉਸ ਤੋਂ ਬਾਅਦ ਆਲ ਪ੍ਰੋਗਰਾਮ ਤੇ, ਨੈਕਸਟ ਫਿਰ ਮਾਈਕਰੋਸਾਫਟ ਆਫਿਸ ਤੇ ਕਲਿੱਕ ਕਰਨਾ ਹੈ, ਫਿਰ ਉਸ ਤੋਂ ਬਾਅਦ ਮਾਈਕਰੋਸਾਫਟ ਪਾਵਰਪੁਆਇੰਟ ਤੇ ਕਲਿੱਕ ਕਰਨਾ ਹੈ ਲਾਸਟ ਦੇ ਵਿੱਚ। ਸੈਕਿੰਡ ਕੁਐਸਚਨ ਹੈ ਵਟ ਇਜ਼ ਦਾ ਸਲਾਈਡ। ਆਨਸਰ ਹੈ ਜੀ ਇਸਦਾ ਸਲਾਈਡ ਇਜ਼ ਦਾ ਪੇਜ ਆਫ ਪ੍ਰੈਜੈਂਟੇਸ਼ਨ। ਸਲਾਈਡ ਜਿਹੜਾ ਇੱਕ ਪੇਜ ਹੁੰਦਾ ਹੈ ਇਸ ਦਾ ਪ੍ਰੈਜੈਂਟੇਸ਼ਨ ਕਰਨ ਦਾ। ਇਟ ਇਜ਼ ਲਾਈਕ 35 mm ਫਿਲਮ ਬੇਸਡ ਸਲਾਈਡ। ਇਹ 35 mm ਫਿਲਮ ਬੇਸਡ ਸਲਾਈਡ ਹੁੰਦੀ ਹੈ। ਦ ਸਲਾਈਡ ਕੈਨ ਬੀ ਕੰਸੀਡਰਡ ਐਜ ਅ ਵਰਕ ਸਪੇਸ। ਇਸ ਨੂੰ ਅਸੀਂ ਵਰਕ ਸਪੇਸ ਦੇ ਨਾਂ ਦੇ ਨਾਲ ਵੀ ਕੰਸੀਡਰ ਕਰ ਸਕਦੇ ਹਾਂ। ਇਨ ਅ ਪਾਵਰ ਪੁਆਇੰਟ ਵੇਅਰ ਵੀ ਪਲੇਸ ਦਾ ਕੰਟੈਂਟ ਟੂ ਕ੍ਰੀਏਟ ਦਾ ਪ੍ਰੈਜੈਂਟੇਸ਼ਨ। ਜਿੱਥੇ ਅਸੀਂ ਪ੍ਰੈਜੈਂਟੇਸ਼ਨ ਕ੍ਰੀਏਟ ਕਰਨੀ ਹੁੰਦੀ ਹੈ। ਅ ਪ੍ਰੈਜੈਂਟੇਸ਼ਨ ਕੈਨ ਹੈਵ ਵਨ ਔਰ ਮੋਰ ਸਲਾਈਡ। ਪ੍ਰੈਜੈਂਟੇਸ਼ਨ ਦੇ ਵਿੱਚ ਇੱਕ ਜਾਂ ਇੱਕ ਤੋਂ ਜ਼ਿਆਦਾ ਸਲਾਈਡ ਹੋ ਸਕਦੀਆਂ ਨੇ। ਨੈਕਸਟ ਹੈ ਜੀ ਕੁਐਸਚਨ ਆਪਣੇ ਕੋਲ, ਵਿੱਚ ਆਪਸ਼ਨ ਆਰ ਅਵੇਲੇਬਲ ਇਨ ਦਾ ਫਿਲ ਪੇਨ ਆਫ ਦਾ ਫੋਰਮੈਟ ਬੈਕਗ੍ਰਾਉਂਡ ਡਾਇਲੋਗ ਬਾਕਸ। ਫੋਰਮੈਟ ਬੈਕਗ੍ਰਾਉਂਡ ਦੇ ਵਿੱਚ ਡਾਇਲੋਗ ਬਾਕਸ ਦੇ ਵਿੱਚ ਕਿਹੜੀ ਕਿਹੜੀ ਆਪਸ਼ਨਾਂ ਹੁੰਦੀਆਂ? ਦੇਖੋ ਨੰਬਰ ਦੇਖਿਆ ਜੀ, ਸੋਲਿਡ ਫਿਲ, ਗ੍ਰੇਡਾਇੰਟ ਫਿਲ, ਗ੍ਰੇਡਾਇੰਟ ਫਿਲ, ਪਿਕਚਰ ਔਰ ਟੈਕਸਚਰ ਫਿਲ ਐਂਡ ਪੈਟਰਨ ਫਿਲ। ਫੋਰਥ ਨੰਬਰ ਤੇ ਜੀ ਆਪਣੇ ਕੋਲ, ਰਾਈਟ ਦਾ ਨੇਮਸ ਆਫ ਡਿਫਰੈਂਟ ਵਿਊ ਬਟਨ ਅਵੇਲੇਬਲ ਐਟ ਦਾ ਸਟੇਟਸ ਬਾਰ ਆਫ ਪਾਵਰਪੁਆਇੰਟ ਵਿੰਡੋ। ਪਾਵਰਪੁਆਇੰਟ ਵਿੰਡੋ ਦੇ ਵਿੱਚ ਸਟੇਟਸ ਬਾਰ ਦੇ ਵਿੱਚ ਕਿਹੜੇ ਕਿਹੜੇ ਵਿਊ ਬਟਨ ਜਿਹੜੇ ਨੇ ਅਵੇਲੇਬਲ ਨੇ? ਨੰਬਰ ਇੱਕ ਹੈ ਜੀ ਦੇਖੋ ਨੋਰਮਲ ਵਿਊ, ਦੂਜੇ ਨੰਬਰ ਤੇ ਹੈ ਜੀ ਸਲਾਈਡ ਸਲੋਟਰ ਵਿਊ, ਥਰਡ ਤੇ ਆ ਜਾਂਦਾ ਜੀ ਫਿਰ ਰੀਡਿੰਗ ਵਿਊ ਐਂਡ ਫਿਰ ਉਸ ਤੋਂ ਬਾਅਦ ਆ ਜਾਂਦਾ ਸਲਾਈਡ ਸ਼ੋ। ਨੈਕਸਟ ਹੈ ਜੀ ਆਪਣੇ ਕੋਲ, ਵਟ ਆਰ ਐਨੀਮੇਸ਼ਨ ਸਕੀਮ ਇਨ ਪਾਵਰਪੁਆਇੰਟ। ਪਾਵਰਪੁਆਇੰਟ ਦੇ ਵਿੱਚ ਐਨੀਮੇਸ਼ਨ ਸਕੀਮ ਕੀ ਹੁੰਦੀਆਂ? ਆਨਸਰ ਹੈ ਜੀ ਇਸਦਾ, ਪਾਵਰਪੁਆਇੰਟ ਪ੍ਰੋਵਾਈਡਸ ਅ ਕਲੈਕਸ਼ਨ ਆਫ ਪ੍ਰੀ ਡਿਫਾਈਂਡ ਐਨੀਮੇਸ਼ਨ ਇਫੈਕਟ। ਪਾਵਰਪੁਆਇੰਟ ਜਿਹੜਾ ਇੱਕ ਕਲੈਕਸ਼ਨ ਹੈ ਕਿਸੇ ਪ੍ਰੀ ਡਿਫਾਈਂਡ ਐਨੀਮੇਸ਼ਨ ਇਫੈਕਟ ਦੀ। ਦਿਸ ਕਲੈਕਸ਼ਨ ਆਫ ਐਨੀਮੇਸ਼ਨ ਇਫੈਕਟ ਇਜ਼ ਕਾਲਡ ਐਨੀਮੇਸ਼ਨ ਸਕੀਮ। ਇਸ ਐਨੀਮੇਸ਼ਨ ਇਫੈਕਟ ਦੇ ਕਲੈਕਸ਼ਨ ਨੂੰ ਅਸੀਂ ਕੀ ਕਹਿੰਦੇ ਹਾਂ? ਐਨੀਮੇਸ਼ਨ ਸਕੀਮ ਕਹਿੰਦੇ ਹਾਂ। ਵੀ ਕੈਨ ਯੂਜ਼ ਦਾ ਐਨੀਮੇਸ਼ਨ ਟੈਬ ਟੂ ਇੰਪਲੀਮੈਂਟ ਐਨੀਮੇਸ਼ਨ ਸਕੀਮਸ ਇਨ ਦਾ ਪ੍ਰੈਜੈਂਟੇਸ਼ਨ। ਅਸੀਂ ਐਨੀਮੇਸ਼ਨ ਟੈਬ ਜਿਹੜੀ ਆ ਯੂਜ਼ ਕਰ ਸਕਦੇ ਹਾਂ ਕਿੱਥੇ? ਟੂ ਇੰਪਲੀਮੈਂਟ ਕਰਨ ਦੇ ਲਈ ਐਨੀਮੇਸ਼ਨ ਸਕੀਮ ਇਨ ਦਾ ਪ੍ਰੈਜੈਂਟੇਸ਼ਨ ਦੇ ਵਿੱਚ। ਨੈਕਸਟ ਹੈ ਜੀ ਆਪਣੇ ਕੋਲ ਕੁਐਸਚਨ ਨੰਬਰ 8, ਰਾਈਟ ਦਾ ਨੇਮ ਆਫ ਡਿਫਰੈਂਟ ਟਾਈਪਸ ਆਫ ਮੈਮਰੀ। ਆਪਣੇ ਕੋਲ ਡਿਫਰੈਂਟ ਟਾਈਪ ਆਫ ਮੈਮਰੀ ਕਿਹੜੀਆਂ ਨੇ ਜੀ? ਇੰਟਰਨਲ ਮੈਮਰੀ ਐਂਡ ਐਕਸਟਰਨਲ ਮੈਮਰੀ। ਨੈਕਸਟ ਔਰ ਦੇ ਵਿੱਚ ਆ ਜਾਂਦਾ ਤੁਹਾਨੂੰ ਕੁਐਸਚਨ, ਵਟ ਇਜ਼ ਪ੍ਰਾਇਮਰੀ ਮੈਮਰੀ? ਪ੍ਰਾਇਮਰੀ ਮੈਮਰੀ ਇਜ਼ ਦਾ ਮੈਮਰੀ ਦੈਟ CPU ਹੈਜ਼ ਡਾਇਰੈਕਟ ਐਕਸੈਸ ਟੂ ਦਾ ਕੰਪਿਊਟਰ। ਤਾਂ ਕਹਿੰਦੇ ਪ੍ਰਾਇਮਰੀ ਮੈਮਰੀ ਕਿਹੜੀ ਹੁੰਦੀ ਹੈ? ਇਸਦੇ ਵਿੱਚ CPU ਜਿਹੜਾ ਉਹ ਡਾਇਰੈਕਟ ਐਕਸੈਸ ਕਰਦਾ। ਕੰਪਿਊਟਰ ਕੈਨ ਨੋਟ ਸਟਾਰਟ ਵਿਦਆਊਟ ਇਟ। ਕੰਪਿਊਟਰ ਜਿਹੜਾ ਇਸ ਤੋਂ ਬਗੈਰ ਸਟਾਰਟ ਨਹੀਂ ਹੋ ਸਕਦਾ। ਇਟ ਇਜ਼ ਲੋਕੇਟਡ ਔਨ ਦਾ ਮਦਰ ਬੋਰਡ ਨੀਅਰ ਦਾ CPU। ਕਹਿੰਦਾ CPU ਦੇ ਨੇੜੇ ਜਿਹੜਾ ਮਦਰ ਬੋਰਡ ਹੁੰਦਾ ਉੱਥੇ ਇਹ ਲੋਕੇਟਡ ਹੁੰਦੀ ਹੈ। ਨੈਕਸਟ ਹੈ ਜੀ ਆਪਣੇ ਕੋਲ ਲੌਂਗ ਆਨਸਰ ਟਾਈਪ ਕੁਐਸਚਨ। ਫਸਟ ਹੈ ਇਹਦੇ ਵਿੱਚ, ਵਟ ਇਜ਼ ਮੋਡਮ? ਆਲਸੋ ਐਕਸਪਲੇਨ ਇਟਸ ਟਾਈਪਸ ਐਂਡ ਸਪੀਡਸ। ਆਨਸਰ ਹੈ ਜੀ ਇਸਦਾ, ਮੋਡਮ ਸਟੈਂਡਸ ਫੋਰ ਮੋਡੂਲੇਟਰ ਡੀਮੋਡੂਲੇਟਰ। ਦਿਸ ਡਿਵਾਈਸ ਇਜ਼ ਯੂਜ਼ਡ ਫੋਰ ਕਨੈਕਟਿੰਗ ਵਿਦ ਦਾ ਇੰਟਰਨੈਟ। ਕਹਿੰਦਾ ਇਸ ਡਿਵਾਈਸ ਦੀ ਯੂਜ ਕਿੱਥੇ ਹੁੰਦਾ? ਇੰਟਰਨੈਟ ਨੂੰ ਕਨੈਕਟ ਕਰਨ ਦੇ ਵਿੱਚ। ਇਟ ਇਨੇਬਲ ਹੈ ਕੰਪਿਊਟਰ ਟੂ ਟ੍ਰਾਂਸਮਿਟ ਡਾਟਾ ਓਵਰ ਟੈਲੀਫੋਨ ਔਰ ਕੇਬਲ ਲਾਈਨ। ਕਹਿੰਦੇ ਕੇਬਲ ਲਾਈਨ ਦੇ ਨਾਲ ਐਂਡ ਟੈਲੀਫੋਨ ਲਾਈਨ ਦੇ ਨਾਲ ਕੀ ਹੋ ਜਾਂਦਾ ਹੈ? ਇਸ ਦੇ ਨਾਲ ਅਸੀਂ ਟ੍ਰਾਂਸਫਰ ਕਰ ਸਕਦੇ ਹਾਂ ਡਾਟਾ ਕੰਪਿਊਟਰ ਦੇ ਵਿੱਚ। ਟਾਈਪਸ ਆਫ ਮੋਡਮ ਕਿਹੜੇ ਨੇ? ਨੰਬਰ ਇੱਕ ਹੈ ਸਾਡੇ ਕੋਲ ਐਕਸਟਰਨਲ ਮੋਡਮ। ਇਟ ਇਜ਼ ਅ ਸੈਪਰੇਟ ਡਿਵਾਈਸ ਵਿਚ ਇਜ਼ ਕਨੈਕਟਡ ਵਿਦ ਦਾ ਕੰਪਿਊਟਰ ਯੂਜ਼ਿੰਗ ਕੇਬਲ। ਆ ਦੇਖੋ ਪਿਕਚਰ ਦੇ ਵਿੱਚ ਦਿਖਾਇਆ ਹੋਇਆ, ਇਹ ਸੈਪਰੇਟ ਡਿਵਾਈਸ ਦਾ ਐਕਸਟਰਨਲ ਮੋਡਮ ਹੈ। ਇਟਸ ਸਪੀਡ ਇਜ਼ ਮੋਰ ਦੈਨ ਦਾ ਸਪੀਡ ਆਫ ਇੰਟਰਨਲ ਮੋਡਮ। ਕਹਿੰਦੇ ਇਸਦੀ ਸਪੀਡ ਜਿਹੜੀ ਹੈ ਜ਼ਿਆਦਾ ਹੁੰਦੀ ਹੈ ਇੰਟਰਨਲ ਮੋਡਮ ਦੇ ਨਾਲੋਂ। ਸੈਕਿੰਡ ਨੰਬਰ ਤੇ ਹੈ ਜੀ ਇੰਟਰਨਲ ਮੋਡਮ। ਇਟ ਇਜ਼ ਫਿਟਡ ਇਨਸਾਈਡ ਦਾ ਸਿਸਟਮ ਯੂਨਿਟ। ਆ ਦੇਖੋ ਇੱਥੇ ਦਿਖਾਇਆ ਹੋਇਆ ਪਿਕਚਰ ਦੇ ਵਿੱਚ ਇਹ ਇਨਸਾਈਡ ਹੀ ਹੁੰਦਾ। ਇਟ ਇਜ਼ ਸਲੋਲਰ ਇਨ ਸਪੀਡ ਐਸ ਕੰਪੇਅਰ ਟੂ ਐਕਸਟਰਨਲ ਮੋਡਮ। ਕਹਿੰਦੇ ਇਹਦੀ ਜਿਹੜੀ ਸਪੀਡ ਆ ਉਹ ਸਲੋ ਹੁੰਦੀ ਹੈ। ਫਿਫਥ ਨੰਬਰ ਤੇ ਆ ਜੀ, ਵਟ ਆਰ ਦਾ ਮੇਨ ਸਰਵਿਸ ਪ੍ਰੋਵਾਈਡਡ ਬਾਈ ਇੰਟਰਨੈਟ, ਐਕਸਪਲੇਨ ਬਰੀਫਲੀ। ਕਹਿੰਦੇ ਮੇਨ ਸਰਵਿਸ ਜਿਹੜੀਆਂ ਉਹ ਇੰਟਰਨੈਟ ਕੀ ਦਿੰਦਾ? ਆਨਸਰ ਹੈ ਜੀ ਆਪਣੇ ਕੋਲ ਨੰਬਰ ਇੱਕ ਤੇ ਈਮੇਲ। ਵੀ ਕੈਨ ਸੈਂਡ ਔਰ ਰਿਸੀਵ ਮੈਸੇਜਿਸ ਵਰਲਡ ਵਾਈਡ ਯੂਜ਼ਿੰਗ ਦਿਸ ਸਰਵਿਸ। ਕਹਿੰਦੇ ਅਸੀਂ ਈਮੇਲ ਸੈਂਡ ਔਰ ਰਿਸੀਵ ਕਰ ਸਕਦੇ ਹਾਂ। ਸੈਕਿੰਡ ਨੰਬਰ ਤੇ ਚੈਟਿੰਗ, ਅਸੀਂ ਚੈਟਿੰਗ ਕਰ ਸਕਦੇ ਹਾਂ, ਆਨਲਾਈਨ ਕਨਵਰਸੇਸ਼ਨ ਵੀ ਕਹਿੰਦੇ ਨੇ ਇਹਨੂੰ। ਥਰਡ ਨੰਬਰ ਤੇ ਈ-ਕਮਰਸ। ਈ-ਕਮਰਸ ਦਾ ਮਤਲਬ ਕੀ ਹੈ? ਅਸੀਂ ਬਿਜ਼ਨਸ ਕਰ ਸਕਦੇ ਹਾਂ ਇਲੈਕਟ੍ਰੋਨਿਕ ਵਿਦ ਦਾ ਹੈਲਪ ਆਫ ਇੰਟਰਨੈਟ। ਇਸ ਨੂੰ ਅਸੀਂ ਕੀ ਕਹਿੰਦੇ ਹਾਂ?
ਈ ਕਮਰਸ ਕਹਿੰਦੇ ਹਾਂ। ਫੋਰਥ ਨੰਬਰ ਤੇ ਸਰਚਿੰਗ, ਵੀ ਕੈਨ ਸਰਚ, ਅਸੀਂ ਸਰਚ ਕਰ ਸਕਦੇ ਹਾਂ ਕੋਈ ਵੀ ਕਿਸੇ ਤਰੀਕੇ ਦੀ ਇਨਫੋਰਮੇਸ਼ਨ ਇੰਟਰਨੈਟ ਤੇ। ਫਿਰ ਅੱਗੇ ਹੈ ਜੀ ਸਰਫਿੰਗ, ਪ੍ਰੋਸੈਸ ਆਫ ਯੂਜਿੰਗ ਵੈਬਸਾਈਟ ਓਵਰ ਇੰਟਰਨੈਟ, ਕਹਿੰਦੇ ਇੰਟਰਨੈਟ ਤੇ ਵੈਬਸਾਈਟ ਪ੍ਰੋਸੈਸ ਕਰਨਾ, ਇਸਨੂੰ ਅਸੀਂ ਕੀ ਕਹਿੰਦੇ ਹਾਂ, ਸਰਫਿੰਗ ਕਰਨਾ ਕਹਿੰਦੇ ਹਾਂ। ਨੈਕਸਟ ਆਪਣੇ ਕੋਲ ਵੀਡੀਓ ਕਾਨਫਰੰਸਿੰਗ, ਇਟ ਇਨਵੋਲਵ ਫੇਸ ਟੂ ਫੇਸ ਕਨਵਰਸੇਸ਼ਨ ਯੂਜਿੰਗ ਵੀਡੀਓ ਕੈਮਰਾਸ ਕਨੈਕਟਡ ਟੂ ਕੰਪਿਊਟਰਸ। ਵੀਡੀਓ ਕੈਮਰੇ ਦੇ ਨਾਲ ਅਸੀਂ ਕਨੈਕਟ ਕਰਕੇ ਕੰਪਿਊਟਰ ਨੂੰ ਕਾਨਫਰੰਸਿੰਗ ਕਰ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ। 7 ਨੰਬਰ ਤੇ ਫਾਈਲ ਡਾਊਨਲੋਡਿੰਗ, ਅਸੀਂ ਕੋਈ ਵੀ ਜਿਹੜੀ ਫਾਈਲ ਆ ਉਹ ਡਾਊਨਲੋਡ ਕਰ ਸਕਦੇ ਹਾਂ ਇੰਟਰਨੈਟ। ਨੈਕਸਟ ਹੈ ਜੀ ਆਪਣੇ ਕੋਲ ਐਕਸਪਲੇਨ ਅਬਾਊਟ ਆਨਲਾਈਨ ਸ਼ੋਪਿੰਗ, ਆਨਲਾਈਨ ਸ਼ੋਪਿੰਗ ਬਾਰੇ ਦੱਸੋ। ਆਨਲਾਈਨ ਸ਼ੋਪਿੰਗ ਇਜ਼ ਦਾ ਫੋਰਮ ਆਫ ਡੂਇੰਗ ਇਲੈਕਟ੍ਰੋਨਿਕ ਕਮਰਸ, ਕਹਿੰਦੇ ਫੋਰਮ ਹੁੰਦੀ ਹੈ ਕਿਸਦੀ, ਇਲੈਕਟ੍ਰੋਨਿਕ ਕਮਰਸ ਦੀ। ਇਟ ਅਲਾਉਸ ਅਸ ਟੂ ਪਰਚੇਸ ਗੁੱਡਸ ਐਂਡ ਸਰਵਿਸ, ਕਹਿੰਦੇ ਸਾਨੂੰ ਅਲਾਓ ਕਰਦਾ ਹੈ ਕਾਹਦੇ ਵਾਸਤੇ, ਪਰਚੇਸ ਕਰਨ ਵਾਸਤੇ ਗੁੱਡਸ ਐਂਡ ਸਰਵਿਸ, ਕੋਈ ਵੀ ਚੀਜ਼ਾਂ ਖਰੀਦਣ ਵਾਸਤੇ ਫਰੋਮ ਹੋਮ ਯੂਜਿੰਗ ਦਾ ਇੰਟਰਨੈਟ, ਆਪਣੇ ਘਰ ਤੋਂ ਹੀ ਇੰਟਰਨੈਟ ਦੀ ਯੂਜ ਕਰਕੇ ਅਸੀਂ ਕੋਈ ਵੀ ਚੀਜ਼ ਖਰੀਦ ਸਕਦੇ ਹਾਂ। ਵੀ ਕੈਨ ਡੂ ਆਨਲਾਈਨ ਸ਼ੋਪਿੰਗ ਐਟ ਐਨੀ ਟਾਈਮ ਫਰੋਮ ਐਨੀ ਕਾਰਨਰ ਆਫ ਦਾ ਵਰਲਡ, ਕਹਿੰਦੇ ਅਸੀਂ ਆਨਲਾਈਨ ਸ਼ੋਪਿੰਗ ਕਰ ਸਕਦੇ ਹਾਂ ਕਿਸੇ ਵੀ ਟਾਈਮ ਤੇ ਦੁਨੀਆ ਦੇ ਕਿਸੇ ਵੀ ਕੋਨੇ ਤੋਂ। ਦ ਬਿੱਲ ਪੇਮੈਂਟਸ ਆਫ ਆਨਲਾਈਨ ਸ਼ੋਪਿੰਗ ਕੈਨ ਬੀ ਪੇਡ ਵਿਦ ਦਾ ਹੈਲਪ ਆਫ ਕ੍ਰੈਡਿਟ ਕਾਰਡ ਔਰ ਡੈਬਿਟ ਕਾਰਡ ਔਰ ਨੈੱਟ ਬੈਂਕਿੰਗ ਐਟਸੈਕਟਰਾ, ਕਹਿੰਦੇ ਅਸੀਂ ਬਿੱਲ ਦੀ ਪੇਮੈਂਟ ਕਰ ਸਕਦੇ ਹਾਂ ਕ੍ਰੈਡਿਟ ਕਾਰਡ ਦੇ ਨਾਲ, ਡੈਬਿਟ ਕਾਰਡ ਦੇ ਨਾਲ ਜਾਂ ਫਿਰ ਨੈੱਟ ਬੈਂਕਿੰਗ ਦੇ ਨਾਲ। ਦ ਪਰਚੇਜ ਆਈਟਮ ਬਿੱਲ ਬੀ ਡਿਲੀਵਰਡ ਟੂ ਅਵਰ ਹੋਮ ਬਾਏ ਦਾ ਮਰਚੈਂਟ, ਕਹਿੰਦਾ ਜਿਹੜਾ ਪਰਚੇਜ ਕੀਤੀ ਤੁਹਾਡੇ ਦੁਆਰਾ ਖਰੀਦੀ ਗਈ ਜਿਹੜੀ ਕੋਈ ਵੀ ਚੀਜ਼ ਹੈ ਉਹ ਤੁਹਾਡੇ ਘਰ ਦੇ ਵਿੱਚ ਪਹੁੰਚਾ ਦਿੱਤੀ ਜਾਂਦੀ ਹੈ। ਐਮਾਜ਼ੋਨ, ਫਲਿੱਪਕਾਰਟ ਐਕਸੈਕਟਰਾ ਆਰ ਦਾ ਪਾਪੂਲਰ ਈ ਕਮਰਸ ਸਾਈਟਸ ਫੋਰ ਆਨਲਾਈਨ ਸ਼ੋਪਿੰਗ। ਐਮਾਜ਼ੋਨ ਹੋ ਗਏ, ਫਲਿੱਪਕਾਰਟ ਹੋ ਗਿਆ, ਇਹ ਪਾਪੂਲਰ ਕਿਹੜੀਆਂ ਨੇ ਸਾਈਟਸ ਨੇ ਆਨਲਾਈਨ ਸ਼ੋਪਿੰਗ ਕਰਨ ਦੇ ਲਈ। ਨੈਕਸਟ ਲਾਸਟ ਹੈ ਜੀ ਆਪਣੇ ਕੋਲ, ਇਟਸ ਐਕਸਪਲੇਨ ਦਾ ਨੀਡ ਆਫ ਇਨਫੋਰਮੇਸ਼ਨ ਟੈਕਨੋਲੋਜੀ, ਆਂਸਰ ਹੈ ਜੀ ਇਸ ਦਾ ਆਈਟੀ ਇਨ ਬਿਜ਼ਨਸ ਐਂਡ ਇੰਡਸਟਰੀ। ਇਨਫੋਰਮੇਸ਼ਨ ਟੈਕਨੋਲੋਜੀ ਰਿਕੁਆਇਰਡ ਇਨ ਬਿਜ਼ਨਸ ਐਂਡ ਇੰਡਸਟਰੀ ਟੂ ਮੇਕ ਦਾ ਪ੍ਰੋਸੈਸਿੰਗ ਆਫ ਵਰਕ ਈਜ਼ੀਅਰ। ਇਨਫੋਰਮੇਸ਼ਨ ਟੈਕਨੋਲੋਜੀ ਜਿਹੜੀ ਜ਼ਰੂਰੀ ਹੈ ਬਿਜ਼ਨਸ ਕਰਨ ਦੇ ਲਈ ਤੇ ਇੰਡਸਟਰੀ ਵਿੱਚ ਕੰਮ ਨੂੰ ਸੌਖਾ ਕਰਨ ਦੇ ਲਈ। ਸੈਕਿੰਡ ਨੰਬਰ ਤੇ ਆਈਟੀ ਇਨ ਹੋਮਸ, ਇਨਫੋਰਮੇਸ਼ਨ ਟੈਕਨੋਲੋਜੀ ਰਿਕੁਆਇਰਡ ਇਨ ਹੋਮਸ ਫੋਰ ਦਾ ਪਰਪਸ ਆਫ ਐਜੂਕੇਸ਼ਨ, ਕਹਿੰਦੇ ਇਨਫੋਰਮੇਸ਼ਨ ਟੈਕਨੋਲੋਜੀ ਜਿਹੜੀ ਜ਼ਰੂਰੀ ਹੈ ਘਰ ਦੇ ਵਿੱਚ ਹੀ ਕਾਹਦੇ ਵਾਸਤੇ, ਪਰਪਸ ਆਫ ਐਜੂਕੇਸ਼ਨ, ਐਜੂਕੇਸ਼ਨ ਲੈਣ ਦੇ ਲਈ, ਜਿਵੇਂ ਤੁਸੀਂ ਹੁਣ ਘਰ ਬੈਠੇ ਹੀ ਆਨਲਾਈਨ ਐਜੂਕੇਸ਼ਨ ਲੈ ਰਹੇ ਹੋ। ਕਮਿਊਨੀਕੇਸ਼ਨ, ਗੱਲਬਾਤ ਕਰਨ ਦੇ ਲਈ ਐਂਡ ਇੰਟਰਟੇਨਮੈਂਟ, ਤੇ ਆਪਣਾ ਇੰਟਰਟੇਨਮੈਂਟ ਕਰਨ ਦੇ ਲਈ ਵੀ। ਥਰਡ ਨੰਬਰ ਤੇ ਜੀ ਆਈਟੀ ਇਨ ਟ੍ਰੇਨਿੰਗ, ਇਨਫੋਰਮੇਸ਼ਨ ਟੈਕਨੋਲੋਜੀ ਇਜ਼ ਰਿਕੁਆਇਰਡ ਫੋਰ ਦਾ ਟ੍ਰੇਨਿੰਗ ਪਰਪਸ ਇਨ ਦਾ ਫੀਲਡ ਆਫ ਸਕੂਲ। ਇਨਫੋਰਮੇਸ਼ਨ ਟੈਕਨੋਲੋਜੀ ਜਿਹੜੀ ਰਿਕੁਆਇਰਡ ਹੈ ਕਾਹਦੇ ਵਾਸਤੇ, ਟ੍ਰੇਨਿੰਗ ਪਰਪਸ ਇਨ ਦਾ ਫੀਲਡ ਆਫ ਸਕੂਲ, ਸਕੂਲ ਦੇ ਵਿੱਚ ਟ੍ਰੇਨਿੰਗ ਪਰਪਸ ਲਈ, ਕਾਲਜਿਸ ਦੇ ਵਿੱਚ ਐਂਡ ਇਨ ਮੈਨੀ ਅਦਰ ਏਰੀਆ ਦੇ ਵਿੱਚ। ਸੋ ਇਹ ਚੀਜ਼ ਸਾਡਾ ਫਸਟ ਸੈਂਪਲ ਪੇਪਰ, ਸਟਾਰਟ ਕਰਦੇ ਹਾਂ ਜੀ ਸੈਕਿੰਡ ਸੈਂਪਲ ਪੇਪਰ। ਇਸ ਦੇ ਵਿੱਚ ਫਸਟ ਨੰਬਰ ਤੇ ਕੁਐਸਚਨ ਆਪਣੇ ਕੋਲ ਫੁੱਲ ਫਾਰਮ ਆਫ ਯੂਨੀਕੋਡ, ਯੂਨੀਕੋਡ ਦੀ ਫੁੱਲ ਫਾਰਮ ਕੀ ਹੁੰਦੀ ਹੈ, ਯੂਨੀਵਰਸਲ ਕੋਡ। ਸੈਕਿੰਡ ਨੰਬਰ ਤੇ WWW ਸਟੈਂਡਸ ਫੋਰ ਵਰਲਡ ਵਾਈਡ ਵੈਬ। ਥਰਡ ਨੰਬਰ ਤੇ ਆ ਜੀ ਇੰਟਰਨੈਸ਼ਨਲ ਨੈਟਵਰਕ ਆਫ ਕੰਪਿਊਟਰ ਇਜ਼ ਅ ਨੋਨ, ਇੰਟਰਨੈਸ਼ਨਲ ਨੈਟਵਰਕ ਆਫ ਕੰਪਿਊਟਰ ਨੂੰ ਕੀ ਕਿਹਾ ਜਾਂਦਾ ਹੈ, ਇੰਟਰਨੈਟ। ਫਿਫਥ ਨੰਬਰ ਤੇ ਆ ਜੀ ਡੈਸ਼ ਇਜ਼ ਅ ਫਾਰਮ ਆਫ ਇਲੈਕਟ੍ਰੋਨਿਕ ਕਮਰਸ ਵਿਚ ਅਲਾਉਸ ਕੰਜ਼ਿਊਮਰ ਟੂ ਡਾਇਰੈਕਟਲੀ ਬਾਏ ਗੁੱਡਸ ਔਰ ਸਰਵਿਸ ਫਰੋਮ ਅ ਸੈਲਰ, ਕਹਿੰਦੇ ਕਿਹੜੀ ਇਲੈਕਟ੍ਰੋਨਿਕ ਕਮਰਸ ਹੈ ਜਿਹੜੀ ਕੰਜ਼ਿਊਮਰ ਨੂੰ ਅਲਾਓ ਕਰਦੀ ਹੈ ਡਾਇਰੈਕਟਲੀ ਬਾਏਸ ਖਰੀਦਣ ਦੇ ਲਈ ਗੁੱਡਸ ਐਂਡ ਸਰਵਿਸ, ਜਾਣੀ ਕੋਈ ਚੀਜ਼ਾਂ ਖਰੀਦਣ ਦੇ ਲਈ। ਆਨਸਰ ਹੈ ਜੀ ਇਸ ਦਾ ਆਨਲਾਈਨ ਸ਼ੋਪਿੰਗ। ਨੈਕਸਟ ਹੈ ਜੀ ਆਪਣੇ ਕੋਲ ਦਾ ਓਪਨਿੰਗ ਪੇਜ ਆਫ ਅ ਵੈਬਸਾਈਟ ਇਜ਼ ਯੂਜ਼ੁਅਲੀ ਕਾਲਡ, ਵੈਬਸਾਈਟ ਖੋਲ੍ਹਣ ਸਮੇਂ ਜਿਹੜਾ ਪਹਿਲਾ ਪੇਜ ਖੁੱਲਦਾ ਉਸਨੂੰ ਕੀ ਕਹਿੰਦੇ ਆ ਜੀ, ਹੋਮ ਪੇਜ। A dash is a process of presenting a topic to an audience. Audience ਦੇ ਸਾਹਮਣੇ ਟੋਪਿਕ ਨੂੰ ਪ੍ਰੈਜੈਂਟ ਕਰਨ ਦੇ ਤਰੀਕੇ ਨੂੰ ਕੀ ਕਹਿੰਦੇ ਹਾਂ ਜੀ, ਪ੍ਰੈਜੈਂਟੇਸ਼ਨ। ਨੈਕਸਟ ਹੈ ਜੀ ਇਸ ਡੈਸ਼ ਇਜ਼ ਦਾ ਡਿਫਾਲਟ ਵਿਊ ਵੇਅਰ ਵੀ ਕ੍ਰੀਏਟ ਐਡਿਟ ਐਂਡ ਡਿਜ਼ਾਈਨ ਅਵਰ ਸਲਾਈਡ, ਕਹਿੰਦਾ ਅਸੀਂ ਕਿੱਥੇ ਸਲਾਈਡ ਜਿਹੜੀਆਂ ਉਹ ਕ੍ਰੀਏਟ ਕਰ ਸਕਦੇ ਹਾਂ, ਐਡਿਟ ਕਰ ਸਕਦੇ ਹਾਂ ਨੋਰਮਲ ਵਿਊ ਦੇ ਵਿੱਚ। ਨੈਕਸਟ ਹੈ ਜੀ ਪਾਵਰ ਪੁਆਇੰਟ ਪ੍ਰੋਵਾਈਡ ਡੈਸ਼ ਟਾਈਪ ਆਫ ਐਨੀਮੇਸ਼ਨ, ਪਾਵਰ ਪੁਆਇੰਟ ਜਿਹੜਾ ਕਿੰਨੇ ਟਾਈਪ ਦੀ ਐਨੀਮੇਸ਼ਨ ਪ੍ਰੋਵਾਈਡ ਕਰਦਾ ਹੈ, 4 ਟਾਈਪ ਦੀ। ਦ ਡੈਸ਼ ਜਨਰੇਸ਼ਨ ਆਫ ਕੰਪਿਊਟਰ ਯੂਜਡ VLSI ਸਰਕਲ, ਕੰਪਿਊਟਰਾਂ ਦੀ ਕਿਹੜੀ ਜਨਰੇਸ਼ਨ ਦੇ ਵਿੱਚ VLSI ਸਰਕਲ ਯੂਜ ਹੁੰਦਾ ਹੈ, 4th ਜਨਰੇਸ਼ਨ ਦੇ ਵਿੱਚ। ਨੈਕਸਟ ਹੈ ਜੀ ਡੈਸ਼ ਇਜ਼ ਐਨ ਅਪਕਮਿੰਗ ਬ੍ਰਾਂਚ ਇਨ ਕੰਪਿਊਟਰ ਸਾਇੰਸ ਵਿੱਚ ਇੰਟਰਪ੍ਰੇਟਸ ਮੀਨਸ ਐਂਡ ਮੈਥਡ ਆਫ ਮੇਕਿੰਗ ਕੰਪਿਊਟਰ ਥਿੰਕ ਲਾਈਕ ਹਿਊਮਨ ਬੀਂਗ, ਆਨਸਰ ਹੈ ਜੀ ਇਸਦਾ ਆਰਟੀਫਿਸ਼ਲ ਇੰਟੈਲੀਜੈਂਸ। ਨੈਕਸਟ ਹੈ ਜੀ ਵਟ ਡਸ ਦ ਰੈਮ ਮੀਨ, ਆਨਸਰ ਹੈ ਜੀ ਇਸਦਾ ਰੈਮ ਦਾ ਮਤਲਬ ਕੀ ਹੁੰਦਾ ਹੈ, ਰੀਡ ਐਕਸੈਸ ਮੈਮਰੀ। ਲਾਸਟ ਹੈ 12 ਨੰਬਰ ਤੇ ਅ ਬਿਟ ਔਰ ਬਾਈਨਰੀ ਡਿਜਿਟ ਕੈਨ ਬੀ ਡਿਸਪਲੇਡ ਵਿਦ ਲੋਜੀਕਲ ਡੈਸ਼ ਐਂਡ ਡੈਸ਼, ਬਾਈਨਰੀ ਡਿਜਿਟ ਕਿਵੇਂ ਆਪਾਂ ਡਿਸਪਲੇ ਕਰ ਸਕਦੇ ਹਾਂ, ਆਨਸਰ ਹੈ ਜੀ ਇਸਦਾ 0 and 1। ਨੈਕਸਟ ਫਿਲਿੰਗ ਦੀ ਬਲੈਂਕਸ ਹੈ ਜੀ ਆਪਣੇ ਕੋਲ, ਫਸਟ ਨੰਬਰ ਤੇ ਆਪਣੇ ਕੋਲ ਵਿਚ ਆਫ ਦਾ ਫੋਲੋਇੰਗ ਯੂਨੀਕੋਡ ਫੋਂਟ ਕੈਨ ਬੀ ਯੂਜ ਫੋਰ ਟਾਈਪਿੰਗ ਇਨ ਪੰਜਾਬੀ, ਪੰਜਾਬੀ ਟਾਈਪ ਕਰਨ ਦੇ ਲਈ ਕਿਹੜੇ ਯੂਨੀਕੋਡ ਫੋਂਟ ਦੀ ਆਪਾਂ ਯੂਜ ਕਰਦੇ ਹਾਂ, ਰਾਵੀ। ਸੈਕਿੰਡ ਨੰਬਰ ਤੇ ਹੈ ਦ ਡੈਸ਼ ਕੰਟਰੋਲ ਅਲਾਉਸ ਅਸ ਟੂ ਜ਼ੂਮ ਇਨ ਫੋਰ ਅ ਕਲੋਜ਼ਰ ਲੁੱਕ ਐਟ ਅ ਸਲਾਈਡ ਕੰਟੈਂਟ,
ਸਲਾਈਡ ਕੰਟੈਂਟ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਜ਼ੂਮ ਇਨ ਕਰ ਸਕਦੇ ਹਾਂ ਤਾਂ ਆਨਸਰ ਹੈ ਜੀ ਜ਼ੂਮ ਦੱਬਣ ਦੇ ਨਾਲ। ਥਰਡ ਨੰਬਰ ਤੇ ਹੈ ਪਾਵਰ ਪੁਆਇੰਟ ਪ੍ਰੋਵਾਈਡਸ ਪ੍ਰੀ ਡਿਫਾਈਨਡ ਕਲੈਕਸ਼ਨ ਆਫ ਐਨੀਮੇਸ਼ਨ ਇਫੈਕਟ ਵਿਚ ਆਰ ਆਲਸੋ ਨੋਨ ਐਸ। ਕਹਿੰਦਾ ਪਾਵਰ ਪੁਆਇੰਟ ਜਿਹੜਾ ਉਹ ਪ੍ਰੋਵਾਈਡ ਕਰਦਾ ਹੈ ਪ੍ਰੀ ਡਿਫਾਈਨਡ ਕਲੈਕਸ਼ਨ ਆਫ ਐਨੀਮੇਸ਼ਨ ਇਫੈਕਟ ਨੂੰ, ਜਿਸ ਨੂੰ ਅਸੀਂ ਕੀ ਕਹਿੰਦੇ ਹਾਂ ਐਨੀਮੇਸ਼ਨ ਸਕੀਮ। ਫੋਰਥ ਨੰਬਰ ਤੇ ਹੈ ਡੈਸ਼ ਇਜ਼ ਐਨ ਅਪਕਮਿੰਗ ਬ੍ਰਾਂਚ ਇਨ ਕੰਪਿਊਟਰ ਸਾਇੰਸ। ਕਹਿੰਦੇ ਕੰਪਿਊਟਰ ਸਾਇੰਸ ਦੀ ਕਿਹੜੀ ਬ੍ਰਾਂਚ ਜਿਹੜੀ ਨਵੀਂ ਆ ਰਹੀ ਹੈ ਵਿਚ ਇੰਟਰਪ੍ਰੀਟਸ ਮੀਨਸ ਐਂਡ ਮੈਥਡਸ ਆਫ ਮੇਕਿੰਗ ਕੰਪਿਊਟਰ ਥਿੰਕ ਲਾਈਕ ਹਿਊਮਨ ਬੀਇੰਗ, ਜਿਸ ਦੇ ਵਿੱਚ ਜਿਹੜਾ ਕੰਪਿਊਟਰ ਹੈ ਉਹ ਹਿਊਮਨ ਬੀਇੰਗ ਦੇ ਤਰ੍ਹਾਂ ਸੋਚੇਗਾ। ਆਨਸਰ ਹੈ ਜੀ ਇਸਦਾ ਆਰਟੀਫਿਸ਼ੀਅਲ ਇੰਟੈਲੀਜੈਂਸ। ਫਿਫਥ ਨੰਬਰ ਤੇ ਆ ਜੀ ਫੁੱਲ ਫਾਰਮ ਆਫ WWW, ਤਾਂ ਸਾਰਿਆਂ ਨੂੰ ਪਤਾ ਜੀ ਇਸਦੀ ਕੀ ਹੈ, ਵਰਲਡ ਵਾਈਡ ਵੈਬ। PNG ਦੀ ਫੁੱਲ ਫਾਰਮ ਪੋਰਟੇਬਲ ਨੈਟਵਰਕ ਗ੍ਰਾਫਿਕ। IBM ਦੀ ਫੁੱਲ ਫਾਰਮ ਇੰਟਰਨੈਸ਼ਨਲ ਬਿਜ਼ਨਸ ਮਸ਼ੀਨ। SRAM ਨਾਮ ਦੀ ਫੁੱਲ ਫਾਰਮ ਸਟੈਟਿਕ ਰੈਮ ਐਕਸੈਸ ਮੈਮਰੀ। ਨੈਕਸਟ ਹੈ ਜੀ ਆਪਣੇ ਕੋਲ ਹਾਊ ਟੂ ਓਪਨ ਪਾਵਰ ਪੁਆਇੰਟ। ਪਾਵਰ ਪੁਆਇੰਟ ਨੂੰ ਅਸੀਂ ਕਿਵੇਂ ਓਪਨ ਕਰਦੇ ਹਾਂ, ਪਹਿਲਾਂ ਸਟਾਰਟ ਤੇ ਕਲਿੱਕ ਕਰਨਾ ਹੈ, ਫਿਰ ਉਸ ਤੋਂ ਬਾਅਦ ਆਲ ਪ੍ਰੋਗਰਾਮ ਤੇ, ਫਿਰ ਨੈਕਸਟ ਮਾਈਕ੍ਰੋਸੋਫਟ ਆਫਿਸ ਤੇ, ਫਿਰ ਉਸ ਤੋਂ ਬਾਅਦ ਮਾਈਕ੍ਰੋਸੋਫਟ ਪਾਵਰ ਪੁਆਇੰਟ ਤੇ। ਥਰਡ ਤੇ ਹੈ ਜੀ ਸ਼ਾਰਟਕੱਟ ਕੀ ਟੂ ਕਲੋਜ਼ ਪਾਵਰ ਪੁਆਇੰਟ। ਪਾਵਰ ਪੁਆਇੰਟ ਨੂੰ ਬੰਦ ਕਿਵੇਂ ਕਰਨਾ ਹੈ, ਸ਼ਾਰਟਕੱਟ ਕੀ ਜਿਹੜੀ ਕਿਹੜੀ ਹੈ ਇਸਦੀ, Alt+F4। ਕੁਸ਼ਚਨ ਨੰਬਰ 3, ਵਿਚ ਟੈਬ ਇਜ ਯੂਜ਼ ਟੂ ਫਾਰਮੈਟ ਟੈਕਸਟ ਔਨ ਦਾ ਸਲਾਈਡ। ਸਲਾਈਡ ਤੇ ਕਿਹੜੀ ਟੈਬ ਜਿਹੜੀ ਹੈ ਫਾਰਮੈਟ ਟੈਕਸਟ ਦੇ ਯੂਜ਼ ਕੀਤੀ ਜਾਂਦੀ ਹੈ ਸਲਾਈਡ ਤੇ, ਤਾਂ ਆਨਸਰ ਹੈ ਜੀ ਇਸਦਾ ਹੋਮ ਟੈਬ। ਨੈਕਸਟ ਹੈ ਜੀ ਆਪਣੇ ਕੋਲ ਸ਼ਿਫਟ ਕੀ ਇਜ਼ ਯੂਜ਼ ਟੂ ਮੂਵ ਡਾਊਨ ਟੂ ਨਿਊ ਲਾਈਨ। ਸ਼ਿਫਟ ਕੀ ਜਿਹੜੀ ਯੂਜ਼ ਕੀਤੀ ਜਾਂਦੀ ਹੈ ਨਵੀਂ ਲਾਈਨ ਦੇ ਵਿੱਚ ਜਾਣ ਦੇ ਲਈ, ਤਾਂ ਆਨਸਰ ਹੈ ਜੀ ਇਸਦਾ ਫਾਲਸ। ਵੈਬ ਸਰਚ ਇਜ਼ ਦਾ ਐਕਟ ਆਫ ਲੁਕਿੰਗ ਫਾਰ ਵੈਬ ਪੇਜਿਸ। ਵੈਬ ਸਰਚ ਵੈਬ ਪੇਜਾਂ ਨੂੰ ਲੱਭਣ ਦੀ ਪ੍ਰਕਿਰਿਆ ਹੈ, ਆਨਸਰ ਹੈ ਜੀ ਇਸਦਾ ਬਿਲਕੁਲ ਟਰੂ। ਨੈਕਸਟ ਹੈ ਜੀ ਆਪਣੇ ਕੋਲ ਸੈਕਸ਼ਨ ਬੀ, ਹਾਊ ਟੂ ਟਾਈਪ ਇਨ ਪੰਜਾਬੀ ਲੈਂਗੁਏਜ। ਫਸਟ ਕੁਸ਼ਚਨ ਆਪਣੇ ਕੋਲ ਆਨਸਰ ਹੈ ਜੀ ਇਸਦਾ ਬਿਫੋਰ ਸਟਾਰਟ ਟਾਈਪਿੰਗ ਇਨ ਪੰਜਾਬੀ, ਕਹਿੰਦੇ ਪੰਜਾਬੀ ਨੂੰ ਟਾਈਪ ਕਰਨ ਤੋਂ ਪਹਿਲਾਂ ਵੀ ਨੀਡ ਟੂ ਚੂਜ਼ ਦਾ ਐਪਰੋਪ੍ਰੀਏਟ ਫੌਂਟ ਫਾਰ ਟਾਈਪਿੰਗ ਇਨ ਪੰਜਾਬੀ। ਸਾਨੂੰ ਪਹਿਲਾਂ ਇੱਕ ਐਗਜੈਕਟ ਜਿਹੜਾ ਫੌਂਟ ਜਿਹੜਾ ਪੰਜਾਬੀ ਦਾ ਉਹ ਚੂਜ਼ ਕਰਨਾ ਪਏਗਾ। ਦੇਅਰ ਆਰ ਮੈਨੀ ਫੌਂਟਸ ਵਿਚ ਆਰ ਅਵੇਲੇਬਲ ਫਾਰ ਟਾਈਪਿੰਗ ਇਨ ਪੰਜਾਬੀ, ਕਹਿੰਦੇ ਇੱਥੇ ਬਹੁਤ ਜ਼ਿਆਦਾ ਜਿਹੜੇ ਨੇ ਫੌਂਟ ਜਿਹੜੇ ਅਵੇਲੇਬਲ ਨੇ ਪੰਜਾਬੀ ਟਾਈਪ ਕਰਨ ਦੇ ਲਈ। ਫੋਰ ਐਗਜ਼ਾਮਪਲ ਅਨਮੋਲ ਲਿਪੀ, ਰਾਵੀ, ਯੂਨੀਕੋਡ ਫੌਂਟ, ਅਸੀਸ, ਜੋਇ ਐਟਸੈਟਰਾ। ਅਨਮੋਲ ਲਿਪੀ ਫੌਂਟ ਇਜ਼ ਅ ਫੋਨੈਟਿਕ ਫੌਂਟ ਵਿਚ ਇਜ਼ ਵਨ ਆਫ ਦਾ ਈਜ਼ੀਐਸਟ ਫੌਂਟ ਟੂ ਲਰਨ ਟਾਈਪਿੰਗ ਇਨ ਪੰਜਾਬੀ। ਕਹਿੰਦੇ ਜਿਹੜਾ ਅਨਮੋਲ ਲਿਪੀ ਫੌਂਟ ਹੈ ਉਹ ਇੱਕ ਐਸਾ ਫੌਂਟ ਹੈ ਜਿਹੜਾ ਪੰਜਾਬੀ ਟਾਈਪ ਕਰਨ ਦੇ ਲਈ ਬਹੁਤ ਜ਼ਿਆਦਾ ਈਜ਼ੀ ਹੈ। ਫੋਰ ਟਾਈਪਿੰਗ ਵਿਦ ਯੂਨੀਕੋਡ ਫੌਂਟ, ਰਾਵੀ ਫੌਂਟ ਇਜ਼ ਕਾਮਨਲੀ ਯੂਜ਼ਡ ਫੋਰ ਟਾਈਪਿੰਗ ਇਨ ਪੰਜਾਬੀ। ਕਹਿੰਦੇ ਯੂਨੀਕੋਡ ਫੌਂਟ ਦੇ ਨਾਲ ਟਾਈਪ ਕਰਨ ਦੇ ਲਈ ਰਾਵੀ ਫੌਂਟ ਜਿਹੜਾ ਹੁੰਦਾ ਉਹ ਕਾਮਨਲੀ ਯੂਜ਼ਡ ਕੀਤਾ ਜਾਂਦਾ। ਨੈਕਸਟ ਹੈ ਜੀ ਆਪਣੇ ਕੋਲ ਫਿਫਥ ਨੰਬਰ ਤੇ, ਰਾਈਟ ਦਾ ਨੇਮ ਆਫ 4 ਟਾਈਪਸ ਆਫ ਐਨੀਮੇਸ਼ਨ ਅਵੇਲੇਬਲ ਇਨ ਪਾਵਰ ਪੁਆਇੰਟ। ਪਾਵਰ ਪੁਆਇੰਟ ਦੇ ਵਿੱਚ 4 ਤਰ੍ਹਾਂ ਦੀ ਜਿਹੜੀ ਐਨੀਮੇਸ਼ਨ ਕਿਹੜੀ ਹੁੰਦੀ ਹੈ, ਇੰਟਰੈਂਸ, ਇੰਫੈਸਿਸ, ਐਗਜ਼ਿਟ ਐਂਡ ਮੋਸ਼ਨ ਪਾਥ। ਨੈਕਸਟ ਆਪਣੇ ਕੋਲ ਵਾਟ ਆਰ ਥੀਮਸ, ਅ ਥੀਮ ਇਜ਼ ਪ੍ਰੀ ਡਿਫਾਈਨਡ ਸੈੱਟ ਆਫ ਕਲਰ। ਕਹਿੰਦਾ ਥੀਮ ਜਿਹੜੀ ਹੁੰਦੀ ਆ ਉਹ ਪਹਿਲਾਂ ਹੀ ਡਿਫਾਈਨ ਕੀਤੀ ਗਈ ਹੁੰਦੀ ਆ, ਯਾਨੀ ਸੈੱਟ ਕੀਤੀ ਹੁੰਦੀ ਆ, ਜਿਸ ਦੇ ਵਿੱਚ ਕਲਰ ਸੈੱਟ ਹੁੰਦੇ ਨੇ, ਹੋਰ ਕੀ ਹੁੰਦਾ ਹੈ, ਫੌਂਟ ਸੈੱਟ ਹੁੰਦੇ ਨੇ ਐਂਡ ਵਿਜ਼ੂਅਲ ਇਫੈਕਟ ਵੀ ਸੈੱਟ ਹੁੰਦੇ ਨੇ। ਵੀ ਯੂਜ਼ ਥੀਮ ਇਨ ਅਵਰ ਪ੍ਰੈਜੈਂਟੇਸ਼ਨ ਟੂ ਸੈੱਟ ਅ ਕੰਸਿਸਟੈਂਟ ਐਂਡ ਪ੍ਰੋਫੈਸ਼ਨਲ ਲੁੱਕ ਫੋਰ ਅਵਰ ਸਲਾਈਡ। ਕਹਿੰਦੇ ਅਸੀਂ ਯੂਜ਼ ਕਾਹਦੇ ਵਾਸਤੇ ਕਰਦੇ ਹਾਂ, ਇਸ ਨੂੰ ਆਪਣੇ ਫੋਨ ਜਾਂ ਕੰਪਿਊਟਰ ਨੂੰ ਪ੍ਰੋਫੈਸ਼ਨਲ ਲੁੱਕ ਦੇਣ ਦੇ ਲਈ, ਜਿਵੇਂ ਸਾਰਿਆਂ ਦੇ ਅੱਜ ਹੱਥਾਂ ਦੇ ਵਿੱਚ ਫੋਨ ਹੈ ਔਰ ਸਾਰੇ ਕਈ ਵਾਰੀ ਆਪਣੇ ਜਿਹੜੇ ਥੀਮ ਫੋਨ ਦੇ ਵਿੱਚ ਵੀ ਅਸੀਂ ਥੀਮ ਜਿਹੜੀ ਚੇਂਜ ਕਰ ਲੈਂਦੇ ਹਾਂ। ਸੈਕਿੰਡ ਨੰਬਰ ਤੇ ਅੱਜ ਆਪਣੇ ਕੋਲ ਵਾਟ ਆਰ ਪਲੇਸ ਹੋਲਡਰ। ਪਲੇਸ ਹੋਲਡਰ ਕੀ ਹੁੰਦੇ ਨੇ, ਦਾ ਪਲੇਸ ਹੋਲਡਰ ਆਲ ਦਾ ਡੋਟਡ ਲਾਈਨ ਕੰਟੇਨਰ ਡੈਟ ਆਰ ਸ਼ੋਨ ਔਨ ਦਾ ਸਲਾਈਡ ਲੇਆਊਟ। ਕਹਿੰਦੇ ਡੋਟਡ ਲਾਈਨ ਕੰਟੇਨਰ ਹੁੰਦੇ ਨੇ ਜਿਹੜੇ ਸਲਾਈਡ ਲੇਆਊਟ ਤੇ ਦੇਖੇ ਜਾ ਸਕਦੇ ਨੇ। ਦੇ ਕੈਨ ਹੋਲਡ ਅ ਵਰਾਇਟੀ ਆਫ ਕੰਟੈਂਟ। ਕਹਿੰਦੇ ਇਹਦੇ ਵਿੱਚ ਵਰਾਇਟੀ ਆਫ ਕੰਟੈਂਟ ਹੁੰਦੇ ਨੇ, ਜਿਵੇਂ ਟਾਈਟਲ, ਟੇਬਲ, ਚਾਰਟ, ਪਿਕਚਰ, ਕਲਿੱਪ ਕਾਰਡ ਐਕਸੈਟਰਾ। ਨੈਕਸਟ ਹੈ ਜੀ ਆਪਣੇ ਕੋਲ ਰਾਈਟ ਦਾ ਮੇਨ ਕੰਪੋਨੈਂਟਸ ਆਫ ਪਾਵਰ ਪੁਆਇੰਟ ਵਿੰਡੋ। ਮੇਨ ਕੰਪੋਨੈਂਟ ਕੀ ਹੁੰਦੇ ਨੇ ਪਾਵਰ ਪੁਆਇੰਟ ਵਿੰਡੋ ਦੇ, ਆਨਸਰ ਹੈ ਜੀ ਇਸਦਾ ਟਾਈਟਲ ਬਾਰ, ਰੀਬਨ ਐਂਡ ਟੈਬਸ, ਆਊਟਲਾਈਨ ਸਲਾਈਡ ਟੈਬਸ, ਸਲਾਈਡ ਪੈਨ, ਨੋਟਸ ਪੈਨ, ਸਟੇਟਸ ਬਾਰ ਐਂਡ ਵਿਊ ਆਪਸ਼ਨ। ਨੈਕਸਟ ਕੁਸ਼ਚਨ ਹੈ ਜੀ ਡਿਫਰੈਂਟ ਟਾਈਪ ਆਫ ਰੋਮ। ਆਨਸਰ ਹੈ ਜੀ ਇਸਦਾ ਐਮ ਰੋਮ, ਪੀ ਰੋਮ, ਇਰੇਜ਼ੇਬਲ ਰੋਮ ਐਂਡ ਪ੍ਰੋਗਰਾਮਲ ਰੋਮ, ਇਲੈਕਟ੍ਰੀਕਲੀ ਇਰੇਜ਼ੇਬਲ ਐਂਡ ਪ੍ਰੋਗਰਾਮੇਬਲ ਰੋਮ। ਲਾਸਟ ਵਿੱਚ ਸੈਕਸ਼ਨ ਈ ਦੇ ਵਿੱਚ ਕੁਸ਼ਚਨ ਨੰਬਰ ਫਸਟ ਆਪਣੇ ਕੋਲ, ਵਟ ਇਜ਼ ਈਮੇਲ, ਰਾਈਟ ਦਾ ਐਡਵਾਂਟੇਜਿਸ ਆਫ ਯੂਜ਼ਿੰਗ ਈਮੇਲ। ਈਮੇਲ ਕੀ ਹੁੰਦੀ ਹੈ, ਈਮੇਲ ਸਟੈਂਡ ਫੋਰ ਇਲੈਕਟ੍ਰੋਨਿਕ ਮੇਲ, ਇਸ ਨੂੰ ਅਸੀਂ ਇਲੈਕਟ੍ਰੋਨਿਕ ਮੇਲ ਵੀ ਕਹਿ ਦਿੰਦੇ ਹਾਂ। ਇਟ ਇਜ਼ ਵਨ ਆਫ ਦਾ ਮੋਸਟ ਇੰਪੋਰਟੈਂਟ ਸਰਵਿਸ ਪ੍ਰੋਵਾਈਡਡ ਬਾਏ ਦਾ ਇੰਟਰਨੈਟ। ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਸਰਵਿਸ ਹੈ, ਇੰਟਰਨੈਟ ਇਸ ਨੂੰ ਪ੍ਰੋਵਾਈਡ ਕਰਵਾਉਂਦਾ ਹੈ। ਵੀ ਕੈਨ ਸੈਂਡ ਔਰ ਰਿਸੀਵ ਮੈਸੇਜ ਟੂ ਫਰੋਮ ਐਨੀਵਨ ਐਟ ਐਨੀ ਟਾਈਮ ਯੂਜ਼ਿੰਗ ਈਮੇਲ। ਕਹਿੰਦੇ ਅਸੀਂ ਸੈਂਡ ਕਰ ਸਕਦੇ ਹਾਂ ਮੈਸੇਜ ਐਂਡ ਰਿਸੀਵ ਕਰ ਸਕਦੇ ਹਾਂ ਕਿਸੇ ਵੀ ਟਾਈਮ ਈਮੇਲ ਦੇ ਨਾਲ। ਵੀ ਕੈਨ ਸੈਂਡ ਔਰ ਰਿਸੀਵ ਟੈਕਸਟ, ਅਸੀਂ ਟੈਕਸਟ ਰਿਸੀਵ ਜਾਂ ਸੈਂਡ ਕਰ ਸਕਦੇ ਹਾਂ, ਪਿਕਚਰ ਭੇਜ ਸਕਦੇ ਹਾਂ, ਐਨੀ ਟਾਈਪ ਆਫ ਫਾਈਲ ਤੇ ਕੋਈ ਵੀ ਫਾਈਲ ਅਸੀਂ ਸੈਂਡ ਜਾਂ ਰਿਸੀਵ ਕਰ ਸਕਦੇ ਹਾਂ। ਐਡਵਾਂਟੇਜ ਕੀ ਨੇ ਇਸਦੇ,
ਪਹਿਲਾ ਪੁਆਇੰਟ ਆਪਣੇ ਕੋਲ ਕੋਸਟ ਕੋਸਟ ਗਿਵਨ ਫਾਰ ਯੂਜ਼ ਆਫ ਇੰਟਰਨੈਟ ਇਜ਼ ਦਾ ਓਨਲੀ ਮਨੀ ਗਿਵਨ ਫਾਰ ਯੂਜ਼ਿੰਗ ਈਮੇਲ। ਕਹਿੰਦੇ ਇਸ ਦੇ ਵਿੱਚ ਸਿਰਫ ਇੰਟਰਨੈਟ ਦੀ ਹੀ ਕੋਸਟ ਪੈਂਦੀ ਹੈ, ਬਾਕੀ ਹੋਰ ਕੋਈ ਕੋਸਟ ਨਹੀਂ ਪੈਂਦੀ। ਸਪੀਡ, ਈਮੇਲ ਮੈਸੇਜ ਕੈਨ ਰੀਚ ਐਟ ਦੇਅਰ ਡੈਸਟੀਨੇਸ਼ਨ ਵਿਦ ਇਨ ਨੋ ਟਾਈਮ। ਕਹਿੰਦਾ ਬਿਲਕੁਲ ਟਾਈਮ ਨਹੀਂ ਲੈਂਦੀ, 1 ਸਕਿੰਟ ਦੇ ਵਿੱਚ ਜਿਹੜੀ ਮੇਲ ਆ ਦੂਜੇ ਪਰਸਨ ਕੋਲ ਪਹੁੰਚ ਜਾਂਦੀ ਹੈ। ਨੈਕਸਟ ਹੈ ਜੀ ਕਨਵੀਨੀਅੰਸ, ਵੀ ਕੈਨ ਸੈਂਡ ਈਮੇਲ ਮੈਸੇਜ ਐਟ ਐਨੀ ਟਾਈਮ ਅਕੋਰਡਿੰਗ ਟੂ ਅਵਰ ਕਨਵੀਨੀਅੰਸ। ਅਸੀਂ ਆਪਣੇ ਟਾਈਮ ਦੇ ਅਕੋਰਡਿੰਗ ਕਿਸੇ ਵੀ ਟਾਈਮ ਕਿਸੇ ਨੂੰ ਮੈਸੇਜ ਜਿਹੜਾ ਉਹ ਭੇਜ ਸਕਦੇ ਹਾਂ। ਨੈਕਸਟ ਹੈ ਜੀ ਆਪਣੇ ਕੋਲ ਵਟ ਆਰ ਦਾ ਮੇਨ ਸਰਵਿਸ ਪ੍ਰੋਵਾਈਡਡ ਬਾਈ ਇੰਟਰਨੈਟ, ਐਕਸਪਲੇਨ ਬਰੀਫਲੀ। ਇੰਟਰਨੈਟ ਨਾਲ ਕਿਹੜੀਆਂ ਸਾਨੂੰ ਮੇਨ ਸਰਵਿਸ ਮਿਲਦੀਆਂ? ਨੰਬਰ 1 ਤੇ ਹੈ ਜੀ ਈਮੇਲ, ਨੰਬਰ 2 ਤੇ ਚੈਟਿੰਗ, ਅਸੀਂ ਚੈਟਿੰਗ ਕਰ ਸਕਦੇ ਹਾਂ। ਈ ਕਮਰਸ ਦਾ ਮਤਲਬ ਕਿ ਅਸੀਂ ਬਿਜ਼ਨਸ ਕਰ ਸਕਦੇ ਹਾਂ। ਸਰਚਿੰਗ, ਅਸੀਂ ਕੁਛ ਵੀ ਇਨਫੋਰਮੇਸ਼ਨ ਜਿਹੜੀ ਸਰਚ ਕਰ ਸਕਦੇ ਹਾਂ। ਫਿਰ ਸਰਫਿੰਗ, ਇੰਟਰਨੈਟ ਤੇ ਵੈਬਸਾਈਟ ਨੂੰ ਸਰਚ ਕਰਨਾ, ਇਸ ਨੂੰ ਅਸੀਂ ਸਰਫਿੰਗ ਕਹਿੰਦੇ ਹਾਂ। ਵੀਡੀਓ ਕਾਨਫਰੰਸਿੰਗ, ਅਸੀਂ ਫੇਸ ਟੂ ਫੇਸ ਗੱਲਬਾਤ ਕਰ ਸਕਦੇ ਹਾਂ। ਫਾਈਲ ਡਾਊਨਲੋਡਿੰਗ, ਅਸੀਂ ਕੋਈ ਵੀ ਫਾਈਲ ਜਿਹੜੀ ਹੈ ਡਾਊਨਲੋਡ ਕਰ ਸਕਦੇ ਹਾਂ। ਨੈਕਸਟ ਆਪਣੇ ਕੋਲ ਨੈਟ ਬੈਂਕਿੰਗ, ਨੈਟ ਬੈਂਕਿੰਗ ਇਜ਼ ਆਲਸੋ ਨੋਨ ਐਜ ਆਨਲਾਈਨ ਬੈਂਕਿੰਗ, ਇਸ ਨੂੰ ਅਸੀਂ ਆਨਲਾਈਨ ਬੈਂਕਿੰਗ ਵੀ ਕਹਿੰਦੇ ਹਾਂ। ਨੈਟ ਬੈਂਕਿੰਗ ਹੈਜ ਕੰਪਲੀਟਲੀ ਚੇਂਜ ਦਾ ਵੇ ਆਫ ਵਰਕਿੰਗ ਆਫ ਬੈਂਕਸ। ਕਹਿੰਦਾ ਨੈਟ ਬੈਂਕਿੰਗ ਨੇ ਬੈਂਕ ਦਾ ਕੰਮ ਜਿਹੜਾ ਹੈਗਾ ਉਹ ਬਿਲਕੁਲ ਚੇਂਜ ਕਰ ਦਿੱਤਾ ਹੈ। ਵੀ ਕੈਨ ਡੂ ਮੈਨੀ ਬੈਂਕਿੰਗ ਐਕਟੀਵਿਟੀਜ਼ ਫਰੋਮ ਹੋਮ ਵਿਦ ਦਾ ਹੈਲਪ ਆਫ ਇੰਟਰਨੈਟ, ਅਸੀਂ ਇੰਟਰਨੈਟ ਦੀ ਹੈਲਪ ਦੇ ਨਾਲ ਘਰ ਤੋਂ ਹੀ ਬੈਂਕਿੰਗ ਦੀ ਐਕਟੀਵਿਟੀ ਕਰ ਸਕਦੇ ਹਾਂ। ਫੋਲੋਇੰਗ ਆਰ ਸਮ ਆਫ ਦਾ ਕਾਮਨ ਐਕਟੀਵਿਟੀਜ਼ ਦੈਟ ਵੀ ਕੈਨ ਡੂ। ਕਹਿੰਦਾ ਨੀਚੇ ਜਿਹੜੀ ਦਿੱਤੀਆਂ ਕਾਮਨ ਐਕਟੀਵਿਟੀਜ਼ ਨੇ, ਨੰਬਰ 1 ਤੇ ਕੀ ਆ, ਵੀ ਕੈਨ ਗੈਟ ਡਿਟੇਲ ਆਫ ਅਵਰ ਬੈਂਕ ਅਕਾਊਂਟ, ਅਸੀਂ ਆਪਣੇ ਬੈਂਕ ਅਕਾਊਂਟ ਦੀ ਜਿਹੜੀ ਡਿਟੇਲ ਲੈ ਸਕਦੇ ਹਾਂ। ਬਿੱਲ ਪੇਮੈਂਟ ਕਰ ਸਕਦੇ ਹਾਂ, ਪੈਸੇ ਟ੍ਰਾਂਸਫਰ ਕਰ ਸਕਦੇ ਹਾਂ ਇੱਕ ਅਕਾਊਂਟ ਤੋਂ ਦੂਜੇ ਅਕਾਊਂਟ ਦੇ ਵਿੱਚ। ਨੈਕਸਟ ਆਪਣੇ ਕੋਲ ਆਨਲਾਈਨ ਸ਼ੋਪਿੰਗ ਨੂੰ ਐਕਸਪਲੇਨ ਕਰਨਾ ਹੈ। ਆਨਲਾਈਨ ਸ਼ੋਪਿੰਗ ਇਜ਼ ਦਾ ਫਾਰਮ ਆਫ ਡੂਇੰਗ ਇਲੈਕਟ੍ਰੋਨਿਕ ਕਮਰਸ, ਇਲੈਕਟ੍ਰੋਨਿਕ ਕਮਰਸ ਦੀ ਹੀ ਇੱਕ ਫਾਰਮ ਹੈ। ਇਟ ਅਲਾਊਜ਼ ਅਸ ਟੂ ਪਰਚੇਜ਼ ਗੁੱਡਸ ਐਂਡ ਸਰਵਿਸ ਫਰੋਮ ਹੋਮ ਯੂਜ਼ਿੰਗ ਦਾ ਇੰਟਰਨੈਟ, ਅਸੀਂ ਘਰ ਬੈਠੇ ਇਹਦੇ ਨਾਲ ਚੀਜ਼ਾਂ ਜਿਹੜੀਆਂ ਖਰੀਦ ਸਕਦੇ ਹਾਂ। ਵੀ ਕੈਨ ਡੂ ਆਨਲਾਈਨ ਸ਼ੋਪਿੰਗ ਐਟ ਐਨੀ ਟਾਈਮ, ਅਸੀਂ ਕਿਸੇ ਵੀ ਟਾਈਮ ਸ਼ੋਪਿੰਗ ਕਰ ਸਕਦੇ ਹਾਂ। ਫੋਰ ਐਨੀ ਕਾਰਨਰ ਆਫ ਦਾ ਵਰਲਡ, ਵਰਲਡ ਦੇ ਕਿਸੇ ਵੀ ਕੋਨੇ ਤੋਂ। ਦਾ ਬਿੱਲ ਪੇਮੈਂਟ ਆਫ ਆਨਲਾਈਨ ਸ਼ੋਪਿੰਗ ਕੈਨ ਬੀ ਪੇਡ ਵਿਦ ਦਾ ਹੈਲਪ ਆਫ ਕ੍ਰੈਡਿਟ ਡੈਬਿਟ ਕਾਰਡ, ਅਸੀਂ ਇਸਦੀ ਬਿੱਲ ਪੇਮੈਂਟ ਜਿਹੜੀ ਆ ਉਹ ਕ੍ਰੈਡਿਟ ਕਾਰਡ ਜਾਂ ਡੈਬਿਟ ਕਾਰਡ ਦੇ ਨਾਲ ਕਰ ਸਕਦੇ ਹਾਂ। ਦਾ ਪਰਚੇਸਡ ਆਈਟਮ ਵਿਲ ਬੀ ਡਿਲੀਵਰਡ ਟੂ ਅਵਰ ਹੋਮ ਬਾਏ ਦਾ ਮਰਚੈਂਟ, ਜਿਹੜੀ ਖਰੀਦੀ ਗਈ ਸਾਡੀ ਕੋਈ ਵੀ ਆਈਟਮ ਆ ਉਹ ਸਾਡੇ ਘਰ ਪਹੁੰਚ ਜਾਏਗੀ। ਐਮਾਜ਼ੋਨ ਫਲਿੱਪਕਾਰਟ ਸੈਕਟਰ ਆਰ ਦਾ ਪਾਪੂਲਰ ਈ ਕਮਰਸ ਸਾਈਟ ਫਾਰ ਆਨਲਾਈਨ ਸ਼ੋਪਿੰਗ। ਐਮਾਜ਼ੋਨ ਹੋ ਗਿਆ, ਫਲਿੱਪਕਾਰਟ ਹੋ ਗਿਆ, ਇਹ ਕੀ ਨੇ, ਪਾਪੂਲਰ ਜਿਹੜੀਆਂ ਈ ਕਮਰਸ ਆਨਲਾਈਨ ਸ਼ੋਪਿੰਗ ਸਾਈਟ ਨੇ ਜਿੱਥੇ ਅਸੀਂ ਸ਼ੋਪਿੰਗ ਕਰ ਸਕਦੇ ਹਾਂ। ਸੋ ਇਹ ਸੀ ਸਾਡਾ ਅੱਜ ਦਾ ਕੰਪਿਊਟਰ ਦਾ ਇੰਗਲਿਸ਼ ਮੀਡੀਅਮ ਦੇ ਵਿੱਚ ਪੇਪਰ। ਬਹੁਤ ਜਲਦ ਮੁਲਾਕਾਤ ਹੋਏਗੀ ਨੈਕਸਟ ਵੀਡੀਓ ਦੇ ਵਿੱਚ। ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਥੈਂਕ ਯੂ ਵੈਰੀ ਮੱਚ।